ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਹੈਦਰਾਬਾਦ ਦਾ ਇੱਕ ਪੂਰਾ ਪਿੰਡ, ਹਜ਼ਾਰਾਂ ਲੋਕ ਸਨਾਤਨ ਧਰਮ ਨੂੰ ਛੱਡ ਕੇ ਅਤੇ ਸਿੱਖ ਧਰਮ ਦੇ ਵਿੱਚ ਆ ਗਏ ਹੈ, ਗੁਰੂ ਵਾਲੇ ਸਿੱਖ ਬਣ ਗਏ ਹੈ। ਉਹਨਾਂ ਨੇ ਕਿਉਂ ਆਪਣਾ ਧਰਮ ਛੱਡਿਆ, ਕਿਉਂ ਸਿੱਖ ਧਰਮ ਦੇ ਵਿੱਚ ਆਏ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਹਨਾਂ ਲੋਕਾਂ ਦੀ ਜ਼ੁਬਾਨ ਹੀ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਅਤੇ ਇਸ ਦੇ ਬਾਰੇ ਜਾਣਦੇ ਹਾਂ। पूरा केसधारी बन गए, पगड़ी बनने का, परना बनने का, कृपान तो बाद में, अमृत छकने के बाद कृपान कचेरा वो बाद में आए, तो अशोक बनने के बाद कह के हमको अमृत पान करा दिए। ਹੈਦਰਾਬਾਦ ਦੇ ਸ਼ਮਸ਼ਾਬਾਦ ਦੇ ਗਚੂਬਾਈ ਪਿੰਡ ਦੇ ਲੋਕ ਹੁਣ ਇਸ ਪਿੰਡ ਨੂੰ ਗੁਰੂ ਗੋਬਿੰਦ ਸਿੰਘ ਨਗਰ ਆਖਦੇ ਨੇ। ਇਹਨਾਂ ਲੋਕਾਂ ਨੂੰ ਪੰਜਾਬੀ ਤਾਂ ਬਹੁਤ ਹੀ ਨਹੀਂ ਆਉਂਦੀ, ਪਰ ਹਿੰਦੀ ਅਤੇ ਤੇਲਗੂ ਬੋਲਦੇ ਨੇ। ਹਾਲਾਂਕਿ ਇਹਨਾਂ ਦੀ ਮਾਂ ਬੋਲੀ ਲੰਬਾਡੀ ਹੈ। 73 ਸਾਲ ਦੇ ਲਖਵਿੰਦਰ ਸਿੰਘ ਕਹਿੰਦੇ ਨੇ ਕਿ ਲੰਬਾਡੀ ਜਨਜਾਤੀ ਦੇ ਲੋਕ ਉਹਨਾਂ ਨਾਲ ਹੀ ਸਿੱਖ ਧਰਮ ਵਿੱਚ ਆਏ। ਉਹਨਾਂ ਦੇ ਬਜ਼ੁਰਗ ਸਿੱਖ ਰੋਹ ਰੀਤਾਂ ਮੁਤਾਬਕ ਕਾਰਜ ਕਰਦੇ ਸਨ। ਲਖਵਿੰਦਰ ਸਿੰਘ ਦੱਸਦੇ ਨੇ ਕਿ ਉਹਨਾਂ ਨੇ ਆਪਣੇ ਦਾਦਾ ਨੂੰ ਨਾਂਦੇੜ ਗੁਰਦੁਆਰਾ ਵਿਖੇ ਅਕਸਰ ਜਾਂਦੇ ਦੇਖਿਆ ਅਤੇ ਘਰ ਵਿੱਚ ਸਿੱਖ ਗੁਰੂਆਂ ਦੀਆਂ ਤਸਵੀਰਾਂ ਅੱਗੇ ਅਰਦਾਸ ਕਰਦੇ ਵੀ ਦੇਖਿਆ ਹੈ। ਉਹ ਦੱਸਦੇ ਨੇ ਕਿ ਉਹਨਾਂ ਦਾ ਸਿੱਖੀ ਵਿੱਚ ਵਿਸ਼ਵਾਸ ਉਹਨਾਂ ਦੇ ਦਾਦੇ ਦੇ ਸਮੇਂ ਤੋਂ ਹੈ ਅਤੇ 2002 ਦੇ ਵਿੱਚ ਉਹਨਾਂ ਸਿੱਖ ਧਰਮ ਅਪਣਾ ਲਿਆ ਸੀ। ਲਖਵਿੰਦਰ ਸਿੰਘ ਦੱਸਦੇ ਨੇ ਕਿ ਸ਼ੁਰੂਆਤ ਵਿੱਚ 70 ਲੋਕਾਂ ਨੇ ਸਿੱਖ ਧਰਮ ਨੂੰ ਅਪਣਾਇਆ ਅਤੇ ਹੁਣ ਤੱਕ ਲਗਭਗ 500 ਲੋਕ ਸਿੱਖ ਧਰਮ ਅਪਣਾ ਚੁੱਕੇ ਨੇ। ਅਲੱਗ ਹਿਸਾਬ ਸੇ ਕਰਦੇ ਥੇ, ਜੋ ਪ੍ਰਸਾਦ ਬਣਾ ਕੇ ਭੋਗ ਲਗਾ ਦੇ ਕੇ ਅਰਦਾਸ ਕਰਦੇ ਰਹੇ, ਸੰਗਤ ਕੋ ਖਿਲਾ ਦਿਆ, ਵੈਸਾ ਵੈਸਾ ਰਹਿਤਾ ਥਾ, ਮਗਰ ਇਹ ਬਾਣੀ ਪੜ੍ਹਨੇ ਕਾ ਨਹੀਂ ਥਾ। ਇਹ ਬਾਣੀ ਪੜ੍ਹਨੇ ਕਾ ਮਹਾਰਾਜ ਕੀ ਗੁਰੂ ਗ੍ਰੰਥ ਸਾਹਿਬ ਆਨੇ ਕੇ ਬਾਅਦ ਹੀ ਇਹ ਬਾਣੀ ਪੜ੍ਹਨੇ ਕਾ। ਸੋ 1 ਸੇ 2, 2 ਸੇ 4, ਵੈਸਾ ਹੋਤੇ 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 ਆਜ 500 ਆਦਮੀ ਯਹਾਂ ਪੇ ਗੁਰਦੁਆਰੇ ਕੇ ਪਾਸ 500 ਅੰਮ੍ਰਿਤਧਾਰੀ ਬਣ ਗਏ। ਪੂਰੇ ਛੋਟੇ ਬੱਚੇ ਥੋੜ੍ਹੇ ਨਹੀਂ ਛਕੇ, ਮਗਰ ਬਾਕੀ ਕੇ ਤੋ ਪੂਰਾ ਅੰਮ੍ਰਿਤਧਾਰੀ, ਪੂਰਾ ਅੰਮ੍ਰਿਤ ਛਕੇ। ਸੋ ਅਬ ਹਮਾਰੇ ਛੋਟੇ ਛੋਟੇ ਬੱਚੇ ਪੂਰਾ ਗੁਰਬਾਣੀ ਕਾ ਹੀ ਨਾਮ ਨਿਕਾਲ ਰਹੇ। ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਬਣਨ ਤੋਂ ਪਹਿਲਾਂ ਹੀ, ਹਾਲਾਂਕਿ ਲਖਵਿੰਦਰ ਸਿੰਘ ਦੇ ਨਾਲ ਸਿੱਖ ਧਰਮ ਵੱਲ ਲੋਕਾਂ ਦਾ ਆਉਣਾ ਸ਼ੁਰੂ ਹੋ ਗਿਆ, ਪਰ ਕੁਝ ਸਾਲ ਪਹਿਲਾਂ ਲੋਕਾਂ ਨੇ ਇੱਕ ਛੋਟਾ ਗੁਰਦੁਆਰਾ ਵੀ ਬਣਾਇਆ। ਇਸ ਪਿੰਡ ਵਿੱਚ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ ਹੈ, ਪਰ ਇਹਨਾਂ ਲੋਕਾਂ ਨੇ ਗੁਰਬਾਣੀ ਦੇ ਨਾਲ ਨਾਲ ਸਿੱਖੀ ਨਾਲ ਜੁੜੀਆਂ ਰੋਹ ਰੀਤਾਂ ਨੂੰ ਵੀ ਅਪਣਾ ਲਿਆ। ਅਸੀਂ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ। ਅਸੀਂ ਹਰ 4-6 ਮਹੀਨੇ ਅੰਦਰ ਜਾਂ ਸਾਲ ਵਿੱਚ ਇੱਕ ਵਾਰ ਨਾਂਦੇੜ ਜਾਂਦੇ ਹਾਂ, ਅਰਦਾਸ ਕਰਦੇ ਹਾਂ, ਉਹਨਾਂ ਦੀਆਂ ਤਸਵੀਰਾਂ ਰੱਖਦੇ ਹਾਂ। ਅਮੀਰਪੇਟ ਦੇ ਗੁਰਦੁਆਰੇ ਵਿੱਚ ਮੈਂ ਆਪਣੀਆਂ ਸੇਵਾਵਾਂ ਦੇਣ ਗਿਆ ਸੀ ਅਤੇ ਕੁਝ ਮਹੀਨੇ ਉੱਥੇ ਰੁਕਿਆ ਵੀ ਸੀ। ਉੱਥੇ ਇੱਕ ਅਧਿਆਪਕ ਸਨ ਜਿਨ੍ਹਾਂ ਤੋਂ ਮੈਂ ਗੁਰਮੁਖੀ ਸਿੱਖੀ। 500 ਤੋਂ ਵੱਧ ਲੋਕਾਂ ਦੀ ਆਬਾਦੀ ਵਾਲੇ ਇਸ ਪਿੰਡ ਵਿੱਚ 90% ਤੋਂ ਵੱਧ ਲੋਕਾਂ ਨੇ ਸਿੱਖ ਧਰਮ ਅਪਣਾ ਲਿਆ। ਇੱਥੋਂ ਦੇ ਲੋਕ ਫੁੱਲਾਂ ਅਤੇ ਸਬਜ਼ੀਆਂ ਦੀ ਖੇਤੀ ਕਰਦੇ ਨੇ, ਕੁਝ ਲੋਕ ਹੋਰ ਛੋਟੇ ਮੋਟੇ ਕੰਮਾਂ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਇਹ ਲੋਕ ਕਹਿੰਦੇ ਨੇ ਕਿ ਇਹਨਾਂ ਦੀ ਜ਼ਿੰਦਗੀ ਸਿੱਖ ਧਰਮ ਵਿੱਚ ਆਉਣ ਤੋਂ ਬਾਅਦ ਬਹੁਤ ਬਦਲ ਗਈ ਹੈ। ਇਹਨਾਂ ਲੋਕਾਂ ਲਈ ਰੋਜ਼ ਸਵੇਰੇ ਗੁਰਦੁਆਰੇ ਜਾਣਾ ਹੁਣ ਆਦਤ ਬਣ ਗਈ ਹੈ। ਹੁਣ ਪਿੰਡ ਵਿੱਚ ਗੁਟਕਾ ਜਾਂ ਸਿਗਰਟ ਨਹੀਂ ਦੇਖਣ ਨੂੰ ਮਿਲਦੀ। ਵਾਹ, ਜ਼ਬਰਦਸਤ ਯਾਰ। ਉਸਕੇ ਬਾਅਦ ਡਰਿੰਕਿੰਗ ਸਭ ਬਦਲ ਚੁਕੇ, ਦੇ ਵਿਲ ਨਾਟ ਡਰਿੰਕ ਨਾਓ, ਐਲਕੋਹਲਸ, ਟੋਬੈਕੋ, ਸਮੋਕਿੰਗ। ਜ਼ਬਰਦਸਤ ਯਾਰ। ਇਨ ਦਿਸ ਵਿਲੇਜ ਪਹਿਲੇ ਤੋਂ ਸਭ ਕਾਮ ਕੋ ਜਾਤੇ ਥੇ, ਲੇਡੀਜ਼ ਜੋ ਵੀ ਹੈ, ਬਟ ਉਸਕੀ ਵਜ੍ਹਾ ਸੇ ਅਭੀ ਉਹ ਚੇਂਜ ਆ ਗਿਆ ਕਿ ਸਕੂਲ ਕੋ ਭਿਜਾਨਾ, ਬੱਚੋਂ ਕੋ ਵੀ ਰੈਡੀ ਕਰ ਕਰ, ਹਾਂ, ਹੋਰ ਡਿਸਿਪਲਿਨ ਸੇ ਰਹਿਣਾ, ਉਹ ਸਭ ਉਹ ਵੀ ਸਿੱਖੇ। ਸਿੱਖੀ ਅਪਣਾਉਣ ਤੋਂ ਬਾਅਦ ਇਸ ਪਿੰਡ ਦੇ ਲੋਕਾਂ ਨੇ ਆਪਣੇ ਨਾਮ ਵੀ ਬਦਲ ਲਏ ਨੇ। ਇੱਥੇ ਬੱਚਿਆਂ ਲਈ ਸਕੂਲ ਵੀ ਹੈ ਜਿੱਥੇ ਉਹ ਹੋਰਨਾਂ ਵਿਸ਼ਿਆਂ ਦੇ ਨਾਲ ਨਾਲ ਗੁਰਬਾਣੀ ਵੀ ਸਿੱਖਦੇ ਨੇ। ਉਹ ਔਰਤਾਂ ਜੋ ਪਹਿਲਾਂ ਇਸ ਪਿੰਡ ਦੇ ਮਰਦਾਂ ਦੇ ਨਾਲ ਵਿਆਹ ਕਰਵਾਉਣ ਤੋਂ ਝਿਜਕਦੀਆਂ ਸਨ, ਹੁਣ ਇਸ ਪਿੰਡ ਦੇ ਨਵੇਂ ਰੋਹ ਰੀਤਾਂ ਅਤੇ ਆਦਤਾਂ ਨੂੰ ਅਪਣਾ ਰਹੀਆਂ ਨੇ। ਪਹਿਲਾਂ ਮੈਂ ਸੋਚਦੀ ਸੀ ਕਿ ਇਸ ਪਿੰਡ ਤੋਂ ਆਉਣ ਵਾਲੇ ਵਿਆਹ ਦੇ ਆਫਰ ਨੂੰ ਠੁਕਰਾ ਦੇਵਾਂ। ਮੈਨੂੰ ਲੱਗਦਾ ਸੀ ਕਿ ਇੱਕ ਵਾਰ ਬੱਚਾ ਹੋਣ ਤੋਂ ਬਾਅਦ ਮੈਨੂੰ ਮੁਸ਼ਕਿਲ ਆਵੇਗੀ, ਪਰ ਵੱਡਿਆਂ ਦੀ ਸਲਾਹ ਤੋਂ ਬਾਅਦ ਇਸ ਪਿੰਡ ਦੇ ਵਿੱਚ ਵਿਆਹ ਕਰਵਾਉਣ ਦੇ ਲਈ ਮੈਂ ਰਾਜ਼ੀ ਹੋ ਗਈ। ਹੋਰਾਂ ਨੂੰ ਦੇਖ ਕੇ ਹੁਣ ਆਪਣੇ ਬੱਚਿਆਂ ਦੀ ਪੱਗ ਬੰਨਣੀ ਵੀ ਸਿੱਖ ਲਈ ਹੈ। ਮੇਰੇ 2 ਪੁੱਤਰ ਨੇ, ਮੈਂ ਪੜ੍ਹੀ ਲਿਖੀ ਨਹੀਂ ਹਾਂ, ਅਜੇ ਗੁਰਬਾਣੀ ਵੀ ਸਿੱਖਣੀ ਹੈ। ਜੇ ਮੈਂ ਸਿੱਖਣਾ ਵੀ ਚਾਹਾਂ ਤਾਂ ਮੈਂ ਘਰ ਦੇ ਕੰਮਾਂ ਤੋਂ ਸਮਾਂ ਨਹੀਂ ਕੱਢ ਪਾਉਂਦੀ। ਹਾਲਾਂਕਿ ਹੁਣ ਇਸ ਪਿੰਡ ਵਿੱਚ ਬਹੁਤ ਘੱਟ ਲੋਕ ਲੰਬਾਡੀ ਜਨਜਾਤੀ ਦੇ ਹਨ, ਹਰ ਕੋਈ ਹੁਣ ਖੁਸ਼ੀ ਖੁਸ਼ੀ ਇਕੱਠੇ ਰਹਿ ਰਿਹਾ। ਜੇ ਜੋ ਜੇ ਕੋ ਬਚਨ ਕਮਾਵੇ। ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਪੂਰਾ ਪਿੰਡ ਹੈਦਰਾਬਾਦ ਦਾ ਪੂਰਾ ਪਿੰਡ ਜਿਹੜਾ ਵੈ ਉਹ ਆਪਣਾ ਮਜ਼ਹਬ ਹਿੰਦੂ ਧਰਮ ਛੱਡ ਕੇ ਅਤੇ ਸਿੱਖੀ ਵਿੱਚ ਆ ਗਿਆ ਵੈ।
ਸਿੱਖੀ ਵਿੱਚ ਉਹਨਾਂ ਨੇ ਚੰਗੀਆਂ ਚੀਜ਼ਾਂ ਦੇਖੀਆਂ। ਵੀਰੋ ਦੇਖੋ, ਜਦੋਂ ਵੀ ਕੋਈ ਬੰਦਾ ਆਪਣਾ ਮਜ਼ਹਬ ਛੱਡ ਕੇ ਦੂਸਰੇ ਮਜ਼ਹਬ ਦੇ ਵਿੱਚ ਆਉਂਦਾ ਹੈ ਅਤੇ ਉਹ ਆਪਣੀ ਮਰਜ਼ੀ ਨਾਲ ਆਉਂਦਾ ਹੈ, ਇਹ ਸਭ ਤੋਂ ਮੁਸ਼ਕਿਲ ਕੰਮ ਹੁੰਦਾ ਹੈ। ਕਿਉਂ? ਕਿਉਂਕਿ ਉਹਨੂੰ ਦੂਸਰੇ ਮਜ਼ਹਬ ਦੇ ਵਿੱਚ ਜਾ ਕੇ ਆਪਣਾ ਮਜ਼ਹਬ ਵੀ ਤਬਦੀਲ, ਕਿਉਂਕਿ ਵੀਰੋ ਮਜ਼ਹਬ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮਜ਼ਹਬ ਦੇ ਨਾਲ ਹਰ ਜਾਤੀ ਦੇ ਲੋਕ ਨੂੰ ਬਹੁਤ ਜ਼ਿਆਦਾ ਮੁਹੱਬਤ ਹੁੰਦੀ ਹੈ ਅਤੇ ਬੜੀ ਅਟੈਚਮੈਂਟ ਹੁੰਦੀ ਹੈ। ਲੇਕਿਨ ਜਦੋਂ ਉਹਨੂੰ ਉਹਨਾਂ ਚੰਗਾ ਮਜ਼ਹਬ ਨਜ਼ਰ ਆਉਂਦਾ ਹੈ, ਕਿਸ ਤਰ੍ਹਾਂ ਦੂਸਰੇ ਲੋਕਾਂ ਦਾ ਚੰਗਾ ਵਿਵਹਾਰ, ਦੂਸਰੇ ਲੋਕਾਂ ਦੀਆਂ ਚੰਗੀਆਂ ਚੀਜ਼ਾਂ, ਫਿਰ ਉਹ ਆਪਣੇ ਮਜ਼ਹਬ ਨੂੰ ਛੱਡ ਕੇ ਅੱਗੇ ਜਾਂਦਾ। ਕਿਉਂਕਿ ਵੀਰੋ ਇਨਸਾਨ ਦੀ ਇੱਕ ਨੇਚਰ ਹੈ ਕਿ ਜਦੋਂ ਉਹਨੂੰ ਕੋਈ ਚੰਗੀ ਚੀਜ਼ ਜਿਹੜੀ ਉਹਦੇ ਕੋਲ ਚੀਜ਼ ਹੈ ਉਸ ਤੋਂ ਚੰਗੀ ਚੀਜ਼ ਉਹਨੂੰ ਮਿਲਦੀ ਹੈ ਅਤੇ ਫਿਰ ਉਹ ਪੁਰਾਣੇ ਨੂੰ ਛੱਡ ਕੇ ਅਤੇ ਨਵੀਂ ਵੱਲ ਜਾਂਦਾ। ਇਸ ਕਰਕੇ ਉਹਨਾਂ ਨੂੰ ਸਿੱਖੀ ਦੇ ਵਿੱਚ ਚੰਗੀਆਂ ਚੀਜ਼ਾਂ ਮਿਲੀਆਂ। ਸਿੱਖ ਗੁਰਦੁਆਰਿਆਂ ਦੇ ਅੰਦਰ ਲੰਗਰ ਲਾਉਂਦੇ ਹੈ, ਸਿੱਖ ਲੋਕਾਂ ਦੀ ਮਦਦ ਕਰਦੇ ਹੈ, ਸਿੱਖ ਜਾਤ ਪਾਤ ਨਹੀਂ ਵੇਖਦੇ, ਸਿੱਖਾਂ ਦੇ ਵਿੱਚ ਊਚ ਨੀਚ ਨਹੀਂ ਹੈ। ਵੀਰੋ ਧਰਮਾਂ ਦੇ ਅੰਦਰ ਇਹ ਜਿਹੜੀ ਹੈ ਫਿਰਕੇ ਬਣ ਚੁੱਕੇ ਹੈ, ਸਾਰੇ ਧਰਮਾਂ ਦੇ ਵਿੱਚ ਹਿੰਦੂਇਜ਼ਮ ਹੈ, ਮੁਸਲਮਾਨ ਹੈ, ਈਸਾਈਜ਼ਮ ਹੈ, ਫਿਰਕੇ ਬਣ ਚੁੱਕੇ ਹੈ, ਜਿਹਦੀ ਵਜ੍ਹਾ ਦੇ ਨਾਲ ਵੀਰੋ ਜਿਹੜਾ ਮਾੜਾ ਤਬਕਾ ਵੈ ਉਹ ਪਿਸ ਰਿਹਾ ਵੈ, ਉਹ ਆਪਣੇ ਧਰਮ ਤੋਂ ਮੁਤਨਫਰ ਹੋ ਰਿਹਾ ਵੈ, ਖਾਸ ਕਰਕੇ ਹਿੰਦੂਇਜ਼ਮ ਦੇ ਵਿੱਚ ਤਾਂ ਵੀਰੋ ਬਹੁਤ ਜ਼ਿਆਦਾ ਤਬਕੇ ਸਖਤ ਹੈਗੇ ਹੈ। ਬ੍ਰਾਹਮਣ ਹੈ, ਛੂਤ ਹੈ, ਸ਼ੂਦਰ ਹੈ, ਇਸ ਤਰ੍ਹਾਂ ਉਹਨਾਂ ਦੇ ਕਈ ਤਬਕੇ ਹੈ ਜਿਹੜੇ ਨਿਚਲੇ ਤਬਕੇ ਦੇ ਹੈ ਉਹ ਜਾ ਕੇ ਗੁਰਦੁਆਰੇ ਦੇ ਵਿੱਚ ਬ੍ਰਾਹਮਣਾਂ ਦੇ ਨਾਲ ਇਬਾਦਤ ਵੀ ਨਹੀਂ ਕਰ ਸਕਦੇ। ਅਤੇ ਵੀਰੋ ਇਹੀ ਵਜ੍ਹਾ ਹੈ ਕਿ ਜਿਹੜੇ ਸਿੱਖਇਜ਼ਮ ਦੇ ਵਿੱਚ ਸਾਰਿਆਂ ਨੂੰ ਬਰਾਬਰੀ ਹੈ, ਜਦੋਂ ਕੋਈ ਅੰਮ੍ਰਿਤ ਚੱਖ ਲੈਂਦਾ ਵੈ ਗੁਰੂ ਵਾਲਾ ਭੱਜ ਜਾਂਦਾ ਵੈ, ਫਿਰ ਸਾਰੇ ਬਰਾਬਰ ਹੋ ਜਾਂਦੇ ਹੈ, ਜ਼ਾਤ ਪਾਤ ਊਚ ਨੀਚ ਖਤਮ ਹੋ ਜਾਂਦੀ ਹੈ। ਉਹੀ ਬਾਟੇ ਵਿੱਚ ਇੱਕ ਬੜਾ ਅਮੀਰ ਬੰਦਾ ਵੈ ਉਹ ਵੀ ਅੰਮ੍ਰਿਤ ਚੱਖਦਾ ਵੈ ਅਤੇ ਉਸੇ ਬਾਟੇ ਵਿੱਚ ਇੱਕ ਮਾੜਾ ਬੜਾ ਗਰੀਬ ਜਿਹੜਾ ਵੈ ਉਹ ਵੀ ਅੰਮ੍ਰਿਤ ਚੱਖਦਾ ਵੈ, ਨੀਵੀਂ ਜਾਤੀ ਵਾਲਾ ਵੀ ਅੰਮ੍ਰਿਤ ਚੱਖਦਾ ਵੈ। ਇਹ ਜਿਹੜੀ ਬਰਾਬਰੀ ਹੈ ਇਹਨੂੰ ਵੇਖ ਕੇ ਲੋਕ ਮੁਤਾਸਰ ਹੋਏ ਹੈ, ਇਹ ਲੋਕ ਮੁਤਾਸਰ ਹੋਏ ਹੈ ਕਿਉਂਕਿ ਹਿੰਦੂਇਜ਼ਮ ਦੇ ਵਿੱਚ ਜਾਤ ਪਾਤ ਬਹੁਤ ਜ਼ਿਆਦਾ ਕੜੀ ਹੈ, ਉਹ ਮੁਤਾਸਰ ਹੋ ਕੇ ਆਪਣਾ ਧਰਮ ਛੱਡ ਕੇ ਇਸ ਧਰਮ ਦੇ ਵਿੱਚ ਆਏ ਹੈ। ਵੀਰੋ ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਹਰਗਜ਼ ਨਹੀਂ ਹੈ ਕਿ ਹਿੰਦੂ ਵੀਰ ਇਹਦੇ 'ਤੇ ਇਸ ਚੀਜ਼ 'ਤੇ ਗੁੱਸਾ ਕਰਦੇ ਹੈ ਕਿ ਜੀ ਮੈਂ ਨੈਗਟਿਵਿਟੀ ਦਿਖਾ ਰਿਹਾ। ਵੀਰੋ ਨੈਗਟਿਵਿਟੀ ਨਹੀਂ ਹੈ, ਮੈਂ ਸਿਰਫ ਜਿਹੜੀ ਪੋਜ਼ਿਟਿਵ ਚੀਜ਼ ਦੇਖੀ ਹੈ ਉਹਨੂੰ ਪ੍ਰਮੋਟ ਕਰ ਰਿਹਾ ਹਾਂ। ਤਾਂ ਬਾਕੀ ਜਿਹੜਾ ਸਿੱਖ ਹਿੰਦੂ ਮੁਸਲਮਾਨ ਭਾਈਚਾਰਾ ਵੈ ਉਹ ਜ਼ਿੰਦਾਬਾਦ ਹੈ, ਸਿੱਖ ਹਰ ਕਿਸੇ ਨੂੰ ਆਪਣਾ ਧਰਮ ਬੜਾ ਪਿਆਰਾ ਵੈ। ਮੈਂ ਸਿੱਖੀ ਦੇ ਖਿਲਾਫ਼ ਨਹੀਂ, ਹਿੰਦੂਇਜ਼ਮ ਦੇ ਖਿਲਾਫ਼ ਨਹੀਂ ਹੈ, ਜਿਹੜੀ ਇਹ ਅਸੀਂ ਦੇਖੀ ਹੈ ਇਹਦੇ ਅੰਦਰ ਜਿਹੜਾ ਸਾਨੂੰ ਇਫੈਕਟ ਨਜ਼ਰ ਆਇਆ ਮੈਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਕਿਸੇ ਦੀ ਵੀ ਦਿਲ ਅਜ਼ਾਰੀ ਅਗਰ ਹੁੰਦੀ ਹੈ ਮੇਰੀ ਵੀਡੀਓ ਦੇ ਨਾਲ ਤਾਂ ਮੈਂ ਉਹਦੇ ਕੋਲ ਪਹਿਲਾਂ ਹੀ ਮਾਜ਼ਰਤ ਕਰ ਰਿਹਾ ਹਾਂ। ਅਤੇ ਇਹ ਅੱਜ ਦੀ ਵੀਡੀਓ ਸੀ, ਬਹੁਤ ਜ਼ਬਰਦਸਤ ਵੀਡੀਓ ਸੀ। ਤੁਸੀਂ ਦੇਖਿਆ ਕਿ ਜਿਹੜੇ ਉਹ ਲੋਕ ਹੈਗੇ ਹੈਦਰਾਬਾਦ ਦੇ ਉਹਨਾਂ ਨੂੰ ਹਾਲਾਂਕਿ ਪੰਜਾਬੀ ਵੀ ਚੰਗੀ ਤਰੀਕੇ ਨਾਲ ਨਹੀਂ ਆਉਂਦੀ, ਨਾ ਹੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਹੈ ਉਹ ਵੀ ਉਹਨਾਂ ਨੂੰ ਆਉਂਦੀ, ਲੇਕਿਨ ਉਹ ਸਿੱਖ ਰਹੇ ਹੈ, ਉਹ ਅੰਡਰ ਪ੍ਰੋਸੀਜਰ ਹੈਗੇ ਹੈ, ਹੌਲੀ ਹੌਲੀ ਸਿੱਖ ਰਹੇ ਹੈ ਅਤੇ ਉਹ ਜੁੜ ਰਹੇ ਹੈ ਆਹਿਸਤਾ ਆਹਿਸਤਾ। ਉਹ ਪਗੜੀ ਕੁਰਬਾਨ ਕਛਕ ਪੂਰੇ ਪੂਰੇ ਜਿਹੜੇ ਹੈ ਉਹ ਸਿੱਖੀ ਵਾਲੇ ਬਣ ਰਹੇ, ਆਪਣੇ ਰੂਪ ਦੇ ਵਿੱਚ ਆ ਰਹੇ। ਬਹੁਤ ਅੱਛੀ ਵੀਡੀਓ ਸੀ ਅਤੇ ਜਿਹੜੀ ਇਹ ਵੀ ਚੰਗੀ ਵੀਡੀਓ ਹੁੰਦੀ ਹੈ ਉਹਨੂੰ ਪ੍ਰਮੋਟ ਕੀਤਾ ਜਾਣਾ ਚਾਹੀਦਾ ਮੇਰਾ ਮੰਨਣਾ ਹੈ, ਤਾਂ ਕਿ ਵੀਰੋ ਇਹ ਨਹੀਂ ਕਿ ਨਫ਼ਰਤ ਅਸੀਂ ਫੈਲਾਈਏ, ਨਫ਼ਰਤ ਦੀਆਂ ਗੱਲਾਂ ਕਰੀਏ। ਵੀਰੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹੱਲ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆ ਯਾਦ ਰੱਖਿਓ। ਅੱਲਾ ਹਾਫਿਜ਼।